Z5 ਐਪ ਡਾਊਨਲੋਡ ਕਰੋ ਤੇ ਦੇਖੋ ਪੂਰੇ ਐਪੀਸੋਡ ਬਿਲਕੁਲ ਫ੍ਰੀ। ਮਾਤਾ ਜੀ, ਮੈਂ ਤਾਂ ਉਹਨਾਂ ਤੱਕ ਪਹੁੰਚਣ ਲਈ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਹੈ, ਹੁਣ ਜੇ ਵਾਕਈ ਉਹਨਾਂ ਨੂੰ ਮੇਰੀ ਲੋੜ ਹੈ ਨਾ, ਤਾਂ ਉਹ ਆਪ ਮੇਰੇ ਤੱਕ ਪਹੁੰਚਣਗੇ। ਜਦੋਂ ਮੇਰੀ ਤਾਂ ਮੇਰੇ ਘਰ ਵਾਲੇ ਨਾਲ ਲੜਾਈ ਹੋਈ ਸੀ ਨਾ, ਤਾਂ ਅਸੀਂ ਵੀ ਦੋਵੇਂ ਰੁਸਤੇ ਇੱਕ ਦੂਜੇ ਤੋਂ ਦੂਰ ਚਲੇ ਗਏ ਸੀ। ਮੇਰੇ ਤੋਂ ਦੂਰੀ ਬਰਦਾਸ਼ਤ ਨਹੀਂ ਹੋਈ ਤੇ ਮੈਂ ਸਾਵਣ ਦੇ ਸੋਮਵਾਰ ਕਾਂਵੜੀਆਂ ਨਾਲ ਜਾ ਕੇ ਭਗਵਾਨ ਸ਼ਿਵ ਦੀ ਪੂਜਾ ਕੀਤੀ ਤੇ ਸ਼ਿਵਲਿੰਗ ਤੇ ਜਲ ਚੜਾਇਆ। ਮੇਰੇ ਪਤੀ ਆਪੇ ਮੇਰੇ ਕੋਲ ਪਹੁੰਚ ਗਏ। ਜੇ ਤੂੰ ਵੀ ਆਪਣੇ ਪਤੀ ਨੂੰ ਪਾਉਣਾ ਚਾਹੁੰਦੀ ਹੈ ਨਾ, ਤਾਂ ਸੋਮਵਾਰ ਨੂੰ ਸਵਾਮੀ ਸ਼ਿਵ ਦੀ ਪੂਜਾ ਕਰੇ। ਮੈਂ ਤੁਹਾਡੇ ਲਈ ਹੱਥ ਧੋਣ ਲਈ ਪਾਣੀ ਲਿਆਉਣੀ ਆ। ਨਹੀਂ ਨਹੀਂ ਮਾਤਾ ਜੀ, ਇਹਦੀ ਕੋਈ ਲੋੜ ਨਹੀਂ ਹੈ। ਤੈਨੂੰ ਕਿਉਂ ਨਹੀਂ ਲੋੜ ਹੈ? ਮੈਨੂੰ ਪਤਾ ਹੈ ਭਾਂਡੇ ਤੇਰੇ ਸਾਰੇ ਖਾਲੀ ਸੀ ਤੇ ਤੂੰ ਆਪਣੇ ਹਿੱਸੇ ਦਾ ਸਾਰਾ ਖਾਣਾ ਮੈਨੂੰ ਖਵਾ ਦਿੱਤਾ ਹੈ। ਇਹ ਢਾਬੇ ਵਾਲੇ ਦੇ ਪੈਸੇ ਨਹੀਂ ਹੈ, ਤੇਰਾ ਹੱਕ ਹੈ ਇਹਦੇ 'ਚ। ਇਹਨੂੰ ਤੂੰ ਰੱਖ ਪੁੱਤਰ। ਜੀ ਡੈਡ, ਕਮਿਸ਼ਨਰ ਸਾਹਿਬ ਨੇ ਕਿਹਾ ਕਿ ਉਹ ਸ਼ਿਵਿਕਾ ਨੂੰ ਜਲਦੀ ਤੋਂ ਜਲਦੀ ਲੱਭ ਦੇਣਗੇ। ਠੀਕ ਹੈ ਪੁੱਤਰ, ਤੂੰ ਘਰ ਆ ਜਾ। ਜੀ। ਕਿੱਥੇ ਹੈ ਤੂੰ ਸ਼ਿਵਿਕਾ? ਬਸ ਇੱਕ ਵਾਰ ਮੇਰੇ ਸਾਹਮਣੇ ਆ ਜਾ, ਫਿਰ ਮੈਂ ਤੈਨੂੰ ਕਦੇ ਆਪਣੇ ਤੋਂ ਦੂਰ ਨਹੀਂ ਜਾਣ ਦੇਵਾਂਗਾ। ਸੁਣੋ, ਜਿਹੜੀ ਫੋਟੋ ਤੁਸੀਂ ਲਾਈ ਹੈ ਇਹਦਾ ਸਾਈਜ਼ ਹੋਰ ਵੱਡਾ ਕਰੋ ਤੇ ਹਾਂ, ਇਨਾਮ 1,00,000 ਹਟਾ ਕੇ 2,00,000 ਕਰ ਦੋ। ਓਕੇ। ਇਸ਼ਾਨ ਪੁੱਤਰ। ਦਾਦੀ ਤੁਸੀਂ? ਕੁਝ ਪਤਾ ਲੱਗਿਆ ਸ਼ਿਵਿਕਾ ਦਾ? Z5 ਐਪ ਡਾਊਨਲੋਡ ਕਰੋ ਤੇ ਵੇਖੋ ਸਾਰੇ ਐਪੀਸੋਡ ਬਿਲਕੁਲ ਫ੍ਰੀ।